अपनी नौकरी ना छे हूं बहुत वे रिटायर होना सी। नौकरी छी समय दिया हुकूमत ने तसद्दुद किया भागलपुर जेल हुकूमत ने नौ तक करते कुरपरी कला कला करके बाल भरते बाल झड़के दाड़ी के बाल झड़के नौ हथा पैर गिते कृपान पिछे हट गया सी। भाई मैं दसदा की कृपान कोई ऐसी गहरी चीज नहीं, कृपान साढ़े पांच कारा चाहती है। गुरु साहब सानू देख के गए ने रात पा गई निशानी है साड़ी कृपान, जिहड़ी कृपान दे नाल साडे गुरुआं ने जंगा लड़िया साडे योधिया ने दुश्मनां नू खत्म किया उस कृपान पिछे सरदार साहब ने आशीर्वाद दित्ता सी। कोई देख के दिखावे ना कोई पिंड दी मैंबरी नहीं छड़ सकता पर सरदार साहब अपनी कौम के जरनैल भी उन्होंने लोगों के भेज दो जिथे जाके साडे इंसाफ की गल हो बेअंती की गल हो साडे पंजाब की गल हो साडे धर्म की गल हो जिथे जाके सिखी की गल हो इंसान कर सकते हैं।
ਕਿ ਉਹ ਯੁੱਧ ਭਾਵੇਂ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਵਿੱਚ ਹੈ। ਜੇਕਰ ਆਪਣੀ ਕੌਮ ਦੀ ਗੱਲ, ਆਪਣੇ ਹੱਕਾਂ ਦੀ ਗੱਲ, ਆਪਣੇ ਹਿੱਤਾਂ ਦੀ ਗੱਲ ਲੋਕ ਸਭਾ ਦੇ ਵਿੱਚ ਉਠਾਉਣਾ ਚਾਹੁੰਦੇ ਹੋ, ਉੱਥੇ ਸਾਡੇ ਸਰਦਾਰ ਨੂੰ ਗਰਜਦਾ ਦੇਖਣਾ ਚਾਹੁੰਦੇ ਹੋ, ਤਾਂ ਇਸ ਵਾਰ 23 ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਹੈ ਬਾਈ, ਪਾ ਦਿਓ ਵੋਟਾਂ, ਇਸ ਵਾਰ ਲਾ ਦਿਓ ਲਾਂਭਾ ਜਿਹੜਾ ਸਾਡੀ ਕੌਮ ਦੇ ਸਿਰ ਤੇ ਹੈ। ਹਰ ਵਾਰ ਅਸੀਂ ਲਾਂਭਾ ਕੱਟ ਲੈਂਦੇ ਹਾਂ, ਸਰਦਾਰ ਸਾਹਿਬ ਨੇ ਪਿਛਲੀਆਂ ਚੋਣਾਂ 'ਚ ਲਾਂਭਾ ਦਿੱਤਾ, ਬੜੇ ਭਾਵੁਕ ਹੋਏ, ਦੁੱਖ ਲੱਗਿਆ ਕਿ ਯਾਰ ਸਾਡਾ ਜਰਨੈਲ ਸਾਨੂੰ ਲਾਂਭਾ ਦੇ ਜਾਂਦਾ ਹੈ, ਕਿ ਮੈਨੂੰ ਮੇਰੀ ਕੌਮ ਹਰਾ ਦਿੰਦੀ ਹੈ। ਤੇ ਹੁਣ ਦੱਸੋ ਕੌਮ ਵਾਲਿਓ, ਜਿਤਾਉਂਗੇ? ਹਾਂਜੀ ਹਾਂ, ਪਾਉਂਗੇ ਵੋਟਾਂ ਮਾਨ ਨੂੰ? ਤਾਂ ਬਾਈ ਆਪਣੇ ਭਾਨਾ ਸਿੱਧੂ ਪਹੁੰਚੇ ਹੈ, ਬੜੇ ਵਿਵਾਦ ਮੁੱਦਿਆਂ ਤੇ ਗੱਲ ਵੀ ਕਰਦਾ ਹੈ, ਨੌਜਵਾਨ ਨੂੰ ਸੇਧ ਵੀ ਦਿੱਤੀ ਹੈ, ਤੇ ਅਗਲੀਆਂ ਗੱਲਾਂ ਬਾਤਾਂ ਕਰੂਗਾ, ਤੇ ਲਾਸਟ ਦੇ ਵਿੱਚ ਇੱਕ ਜਕਾਰਾ ਲਾ ਕੇ ਦੱਸ ਦਿਓ ਜੇਕਰ ਹੱਕ ਦੇ ਵਿੱਚੋਂ। ਥੋੜਾ ਮੋਟਾ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਆਮ ਆਦਮੀ ਪਾਰਟੀ ਵਿੱਚ ਜਾਈਏ ਜਾਂ ਸਾਰੀ ਕੰਮ ਹੋਣ ਲੱਗ ਜਾਂਦੇ ਨੇ, ਸਰਵਾਈਆਂ ਹੋਣ ਲੱਗ ਜਾਂਦੇ ਨੇਗੀਆਂ, ਕਿਸੇ ਦੀ ਵੀ ਸਰਕਾਰ ਹੈ ਜੇ ਸਰਕਾਰ ਦੀ ਬੋਲੀ ਬੋਲਣੀ ਹੋਵੇ। ਅਸੀਂ ਤਾਂ ਕਰਕੇ ਅੱਜ ਜਿਹੜੀ ਸਾਨੂੰ ਪਤਾ ਕਿ ਪੰਜਾਬ ਦੇ ਵਿੱਚ ਕੀ ਕੁਛ ਹੋ ਰਿਹਾ। ਹਾਂ ਮੰਨਦੇ ਹਾਂ ਥੋੜੇ ਮੋਟੇ ਆਰਥਿਕ ਹਾਲਾਤ ਸੁਧਾਰ ਕਰ ਦੇਣਗੇ, ਪਰ ਜਿਹੜਾ ਤੁਹਾਡਾ ਪੰਜਾਬ ਦਾ ਕੰਮ ਹੋ ਜਾਂਦਾ ਨਾ, ਉਹ ਕਿਸੇ ਨੇ ਨਹੀਂ ਰੋਕਣਾ, ਉਹ ਤੁਹਾਡੇ ਆਪਣੇ ਰੋਕਣਗੇ, ਤੁਹਾਡੇ ਆਪਣੇ ਜਿਹੜੀ ਕੌਮ ਦੇ ਹੁਣ ਫਿਰ ਤੋਂ ਪੱਤਰ ਦੀਆਂ ਗੱਲਾਂ ਹੋ ਜਾਂਦੀਆਂ ਨੇ ਨਾ, ਉਹ ਤੁਹਾਡੇ ਆਪਣੇ ਰੋਕ ਸਕਦੇ ਨੇ। ਚੰਡੀਗੜ੍ਹ ਯੂਨੀਵਰਸਿਟੀ ਹੈ, ਖੋਈ ਜਾ ਰਹੀ ਹੈ, ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਜ਼ਮੀਨਾਂ ਤੇ ਬਣੀ ਹੋਈ ਹੈ, ਪਿੰਡ ਆਜ਼ਾਦ ਕੇ ਬਣੀ ਹੋਈ ਹੈ, ਅੱਜ ਤੱਕ ਕਿਉਂ ਨਹੀਂ ਗੱਲ ਕਰ ਰਹੇ ਆਮ ਆਦਮੀ ਪਾਰਟੀ ਵਾਲੇ? ਜਦੋਂ ਉਹ ਸਾਡੀ ਭੈਣ ਮੇਰੀ ਗੱਲ ਨਾ ਗੱਲ ਹੁੰਦੀ ਸੀਗੀ ਅਮਨ ਨਾਲ, ਜਿਹੜੀ ਲਲਕਾਰ ਯੂਨੀਵਰਸਿਟੀ ਉੱਥੋਂ ਪ੍ਰਧਾਨ ਦਾ ਕੁੜੀ, ਉਹ ਮੂਹਰੇ ਹੋ ਕੇ ਲੜ ਰਹੀ ਹੈ, ਮੇਰੇ ਨਾਲ ਗੱਲ ਹੋ ਰਹੀ ਸੀਗੀ, ਉਹਨੇ ਮੀਡੀਆ ਦੇ ਵਿੱਚ ਵੀ ਦੱਸਿਆ, ਕਦੇ ਜਦੋਂ ਅਸੀਂ ਜਾ ਕੇ ਮੁੱਦਾ ਰੱਖਿਆ ਉਹਨਾਂ ਕੋਲੇ, ਕਦੇ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਕੀ ਬੋਲਦੇ, ਤੇ ਸੁਣਦਾ ਮੁੱਦੇ ਬਾਰੇ ਪਤਾ ਹੀ ਨਹੀਂ। ਉਹ ਪੰਜਾਬ ਦੀ ਯੂਨੀਵਰਸਿਟੀ ਹੋਵੇ ਤਾਂ ਯੂਨੀਵਰਸਿਟੀ ਬਾਰੇ ਨਾ ਪਤਾ ਹੋਵੇ, ਇੱਥੋਂ ਤੱਕ ਗਿਰੇ ਹੋਏ ਨੇਗੇ। ਇਸ ਕਰਕੇ ਤੁਹਾਡੇ ਅੱਗੇ ਹੱਥ ਬਣ ਕੇ ਬੇਨਤੀ ਇਹੀ ਕਰਨ ਆਇਆ ਵੀ ਇੱਕ ਸੀਟ ਜਿਤਾਉਣ ਦੇ ਨਾਲ ਤੁਸੀਂ ਇਹ ਦੇਖ ਲਓ ਤੁਹਾਡੇ ਸਾਰੇ ਪੰਜਾਬ ਦੇ ਵਿੱਚ ਅੱਗੇ ਕੰਮ ਹੋਣਗੇ, ਉਹਨਾਂ ਨੂੰ ਪਤਾ ਲੱਗ ਜੂਗਾ, ਤੇ ਜੇ ਉਹ ਜਿੱਤ ਗਏ ਉਹਨਾਂ ਤਾਂ ਆਪਣੀਆਂ ਮਨਮਾਨੀਆਂ ਪਹਿਲਾਂ ਕਰਦੀ ਰਹੇ ਨੇ। ਇਹ ਹਰੇਕ ਗੱਲ ਪੁੱਛ ਕੇ ਕਰਦੇ ਰਹੇ ਨੇਗੇ, ਹਰੇਕ ਗੱਲ ਕਹਿੰਦੇ ਸੀਗੇ ਅਸੀਂ ਵੀ ਸੀਐਮ ਚੋਣਾਂ ਜੀ, ਹੁਣ ਸਭ ਨੂੰ ਪਤਾ ਹੈ ਕਿ ਭਗਵੰਤ ਮਾਨ ਇੱਕੋ ਹੀ ਪੰਜਾਬ ਦੇ ਕੋਲੋਂ ਪੰਜਾਬ ਦਾ ਲੀਡਰ ਰਹਿ ਗਿਆ, ਪੰਜਾਬ ਦੀ ਗੱਲ ਕਰਨ ਵਾਲਾ, ਜਿੰਨੇ ਪਹਿਲਾਂ ਲੀਡਰ ਸੀ ਸਾਰੇ ਬਾਹਰ ਮਾਰੇ ਕੱਢ ਗਏ, ਕਹਿੰਦੇ ਅਸੀਂ ਸੀਐਮ ਚੋਣਾਂ, ਹੁਣ ਉਹਦਾ ਸਾਨੂੰ ਸਭ ਨੂੰ ਪਤਾ ਸੀਗਾ ਲੋਕ ਭਗਵੰਤ ਦੇ ਨਾਲ ਦੀ ਹੋਰ ਰਹਿਣਗੇ। ਪਰ ਜਦੋਂ ਫਿਰ ਰਾਜ ਸਭਾ ਮੈਂਬਰ ਚੁਣੇ ਗਏ ਨੇਗੇ, ਉਹ ਤਾਂ ਪੁੱਛਿਆ ਵੀ ਸੀਐਮ ਦਾ ਚਿਹਰਾ ਕਿਹੜਾ ਚੁਣੀਏ, ਫਿਰ ਜਦੋਂ ਰਾਜ ਸਭਾ ਮੈਂਬਰ ਚੁਣੇ ਗਏ ਉਦੋਂ ਕਿਉਂ ਨਹੀਂ ਪੁੱਛਿਆ ਗਿਆ ਤੁਸੀਂ ਕਿਹੜੇ ਰਾਜ ਸਭਾ ਮੈਂਬਰ ਲੱਗੇ, ਰਾਜ ਚੱਡੇ ਵਰਗੇ ਨੂੰ ਕਿੱਥੋਂ ਭਲੀ ਭਾਲਦੇ ਹੋ, ਉਹ ਤਾਂ ਫੈਸ਼ਨ ਸੁਭਾਅ ਨੇ, ਉਹ ਫਿਰਦੇ ਨੇ ਉੱਥੇ ਕਿਸੇ ਰਾਜ ਚੱਡੇ ਵਰਗੇ, ਪੰਜਾਬ ਦੀ ਸਕਿਉਰਿਟੀ 50 ਗਨਮੈਨ ਲੈ ਕੇ ਤੁਰੇ ਫਿਰਦੇ ਨੇ। ਇਸ ਕਰਕੇ ਤੁਹਾਡੇ ਅੱਗੇ ਇਹੀ ਬੇਨਤੀਆਂ ਕਰਦੇ ਹਾਂ, ਆਹ ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨੇ ਬਿਆਨ ਦਿੱਤਾ ਕਿ ਸ਼ਰਾਬ ਸਾਖੀ ਕਰ ਰਹੇ ਹਾਂ, ਸ਼ਰਾਬ ਨੂੰ ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਸੁਣ ਲਓ ਬੜੀ ਧਿਆਨ ਨਾਲ ਗੱਲ, ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਮੈਂ ਕਿਹੜਾ ਨਸ਼ੇ ਨੂੰ ਪ੍ਰਮੋਟ ਕਿਉਂ ਕਰ ਰਹੇ ਨੇ, ਕਿਉਂਕਿ ਸਭ ਤੋਂ ਜਿਹੜਾ ਵੱਡਾ ਖਜ਼ਾਨਾ ਜਿਹੜਾ ਸ਼ਰਾਬ ਹੈ ਉਹਦੇ ਨਾਲ ਪੰਜਾਬ ਦਾ ਖਜ਼ਾਨਾ ਭਰਦਾ। ਮੈਂ ਕਹਿੰਦਾ ਸ਼ਰਾਬ ਨੂੰ ਪ੍ਰਮੋਟ ਕਰ ਰਹੇ ਹੋ ਤੁਸੀਂ, ਜਦੋਂ ਮੈਂ ਗੱਲ ਕਰ ਰਿਹਾ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਖੇਤੀ ਹੋਣੀ ਚਾਹੀਦੀ ਹੈ, ਸੁਣਨ ਵਾਲੀ ਗੱਲ ਹੈ, ਜੇ ਸਰਕਾਰ ਨਸ਼ੇ ਨੂੰ ਪ੍ਰਮੋਟ ਕਰ ਰਹੀ ਹੈ ਮੇਰੇ ਤੇ ਪਰਚਾ ਹੋਇਆ ਸੀਗਾ, ਮੈਂ 2-3 ਮਿੰਟਾਂ ਤੁਹਾਨੂੰ ਇਹ ਗੱਲ ਕਲੀਅਰ ਕਰ ਦੇਣਾ। ਸਰਕਾਰ ਨਸ਼ੇ ਦੀ ਗੱਲ ਕਰਦੀ ਹੈ, ਨਸ਼ੇ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੀ ਹੈ, ਇਸ ਗੱਲ ਇਹ ਗੱਲ ਮੈਂ ਵੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਖੇਤੀ ਹੋਵੇ, ਤਾਂ ਮੇਰੇ ਤੇ ਉਦੋਂ ਪਰਚਾ ਹੋਇਆ ਸੀਗਾ, ਕਹਿੰਦੇ ਤੂੰ ਨਸ਼ੇ ਨੂੰ ਪ੍ਰਮੋਟ ਕਰਦਾ। ਅੱਛਾ ਜੀ, ਹੁਣ ਤੁਹਾਨੂੰ ਤੁਸੀਂ ਮੈਨੂੰ ਇਹ ਦੱਸੋ, ਸੱਚ ਜਾਣ ਕੇ ਗੱਲ ਦੱਸਿਓ ਵੀ ਹਰੇਕ ਪਿੰਡ ਦੇ ਨਾਲ 5-10 ਮੋਟਾ ਸ਼ਰਾਬ ਪੀਣ ਨਾਲ ਹੁੰਦੇ ਆ ਕਿ ਹੁੰਦੇ ਨੇ ਕਿ ਨਹੀਂ ਹੁੰਦੇ ਬਾਈ,
शराब गुरबाणी लाखों की नामी कहती है कि लाखों की नामी है। जेकर पंजाब के विच मैं कहना चाहता सरकार को इंडिया के 12 स्टेटों के विच होर कास्का की खेती होती है, जे पंजाब के विच कास्का की खेती होती है, जे तुसीं शराब के नशे में इतना प्रमोट कर रहे हो तो जिहड़ी किसान के जिमीदार के खेत के विचों पैदा होने वाली जिहड़ी बूटी है तां कुछ नूं कुछ नूं क्यों नहीं प्रमोट कर रहे। 5 लाख रुपए के एक एकड़ के विचों कास्का की खेती होती है। सरकार को इन्हें पता ही नहीं कि पंजाब के किसान जो किमें अज चढ़ा करता किमें उतर सकता है। विधानसभा राज्यसभा बदलाव करके हटे हो। ਅਸੀਂ ਵੀ ਤੁਹਾਡੇ ਤੇ ਕੋਈ ਨਵਾਂ ਬਦਲਾਅ ਮੰਗਣ ਲਈ ਆਏ ਆ, ਕਿਉਂਕਿ ਪਹਿਲਾਂ ਬਦਲਾਅ ਨੂੰ ਵੋਟਾਂ ਪਾਈਆਂ। ਕਿਉਂ ਮੈਂ ਇੱਡੀ ਬਦਲਾਅ ਦੀ ਗੱਲ ਕੀਤੀ ਆ, ਇੱਕ ਸੀਟ ਦੇ ਨਾਲ ਇੱਥੋਂ ਸਰਦਾਰ ਸਿਮਰਜੀਤ ਸਿੰਘ ਜੀ ਮਾਰਦਾ ਜਿਤਾਉਣ ਦੇ ਨਾਲ ਕੋਈ, ਕਿਉਂਕਿ ਮੈਨੂੰ ਲੱਗਦਾ ਵੀ ਆਹ ਪਿੰਡਾਂ ਦੇ ਵਿੱਚ ਖਾਸ ਕਰਕੇ ਝਾੜ ਦਾ ਆਪਣਾ ਦਬਦਬਾ ਹੈ। ਇੱਕ ਸੀਟ ਜਿਤਾਉਣ ਦੇ ਨਾਲ ਕੋਈ ਆਮ ਆਦਮੀ ਪਾਰਟੀ ਸਰਕਾਰ ਦਿੱਤਾ ਨਹੀਂ ਲੱਗੀ, ਆਮ ਆਦਮੀ ਦੀ ਪਾਰਟੀ ਜਿਹੜੀ ਸਰਕਾਰ ਦਿੱਤਾ ਨਹੀਂ ਲੱਗੀ, ਕਿਉਂਕਿ ਜੇ ਤੁਸੀਂ ਇੱਥੋਂ ਜਿਤਾ ਕੇ ਭੇਜਦੇ ਹੋ, ਕਿਉਂਕਿ ਜਿਹੜਾ ਆਪਣਾ ਸੁਦੂਰ ਜ਼ਿਲ੍ਹਾ ਵਿੱਚ ਸਾਡਾ ਬਰਾਣਾ ਆ ਗਿਆ, ਇਹ ਪੂਰੀ ਜਿਹੜੀ ਲੋਕ ਸਭਾ ਸੀਟ ਹੈ, ਇੱਥੋਂ ਦੇ ਲੋਕ ਹਰ ਟਾਈਮ ਜਿਹੜੇ ਬਦਲਾਅ ਚਾਹੁੰਦੇ ਨੇਗੇ। ਪੂਰੇ ਪੰਜਾਬ ਦੀ ਜਿਹੜੀ ਰਾਜਨੀਤੀ ਆ ਸੁਦੂਰ ਤੋਂ ਸ਼ੁਰੂ ਹੁੰਦੀ ਹੈ। ਇਸ ਕਰਕੇ ਜੇ ਤੁਸੀਂ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਸਾਹਿਬ ਨੂੰ ਜਿਤਾਉਣੇ ਹੋ ਤਾਂ ਅਸੀਂ ਜਿਹੜਾ ਚਾਹੁੰਦੇ ਕਿ ਸਰਕਾਰ ਨੂੰ ਸਰਕਾਰਾਂ ਚੰਗਾ ਕੰਮ ਕਰਨ, ਸਰਕਾਰਾਂ ਸਾਡਾ ਚੰਗਾ ਕੰਮ ਕਰਨ, ਸਾਡੀ ਸਮਾਈ ਕਰਨ। ਲੀਡਰ ਜਿਹੜੇ ਆਮ ਤੋਂ ਜਿਹੜੇ ਖਾਸ ਹੋ ਜਾਂਦੇ ਨੇਗੇ, ਪਹਿਲਾਂ ਆਮ ਹੋ ਜਾਂਦੇ ਫਿਰ ਖਾਸ ਹੋ ਜਾਂਦੇ ਨੇ। ਜੇ ਉਸ ਤਰ੍ਹਾਂ ਜਿਹੜੇ ਆਮ ਰੱਖਣੇ ਚਾਹੁੰਦੇ ਹੋ, ਲੀਡਰ ਨੂੰ ਆਮ ਰੱਖਣਾ ਚਾਹੁੰਦੇ ਹੋ ਤਾਂ ਸੰਗਰੂਰ ਵਾਲੀ ਜਿਹੜੀ ਇਹ ਲੋਕ ਸਭਾ ਸੀਟ ਜਿਤਾ ਲਓ, ਕਿਉਂਕਿ ਜੇ ਇੱਥੋਂ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਸਾਹਿਬ ਜਿੱਤੇ ਨੇਗੇ ਤਾਂ ਉਹਨਾਂ ਨੂੰ ਝਾੜੂ ਵਾਲੇ ਨੂੰ ਚੰਗੀ ਤਰ੍ਹਾਂ ਪਤਾ ਲੱਗ ਜੂਗਾ, ਜਿਸ ਤਰ੍ਹਾਂ ਹੁਣ ਉਹ ਪਤਾ ਨਾ ਕਿਵੇਂ ਆਪਣੇ ਮਨਮਾਨੀ ਦੇ ਕਰਨ ਲੱਗੇ, ਜਿਸ ਤਰ੍ਹਾਂ ਪਹਿਲਾਂ ਕਹਿੰਦੇ ਸੀ ਆਮ ਆਦਮੀ ਪਾਰਟੀ ਵਾਲੇ ਆ, ਹੁਣ ਆਪਣੇ ਮਨਮਾਨੀ ਦੇ ਕਰਨ ਲੱਗੇ। ਜੇ ਕਿਤੇ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਸਾਹਿਬ ਨੂੰ ਜਿਤਾ ਤਾ ਤੀਰ ਵਾਂਗੂ ਸਿੱਧਾ ਹੋ ਕੇ ਕੰਮ ਕਰਨਗੇ। ਜੇ ਨਾ ਜਿਹੜੇ ਆਉਣ ਵਾਲੇ 4.5 ਸਾਲ ਤੁਹਾਡੀ ਸੁਣਵਾਈ ਤੇ ਚੰਗੇ ਕੰਮ ਹੋਏ ਤਾਂ ਤੁਸੀਂ ਸਾਨੂੰ ਆ ਕੇ ਫੜ ਲਓ। ਗੱਲ ਮੈਂ ਤੁਹਾਨੂੰ ਸਾਫ਼ ਤੇ ਸਪਸ਼ਟ ਕਲੀਅਰ ਕਰਨ ਲੱਗਿਆ ਕਿ ਪੰਜਾਬ ਦੇ 92 MLA ਜਿੱਤੇ ਨੇਗੇ, 91 ਰਹਿ ਗਏ ਕਿਦਾਂ ਜੇਲ੍ਹ ਦੇ ਵਿੱਚ ਬੈਠਾ। ਹੁਣ ਜਿਹੜੇ ਅਸੀਂ ਜੇ ਪੰਜਾਬ ਦੀ ਗੱਲ ਕਰੀਏ ਵੀ ਸਾਡੀ ਪੰਜਾਬ ਦੀ ਗੱਲ ਕੌਣ ਕਰੂਗਾ, MLA ਵਿੱਚੋਂ ਕਿਸੇ ਦੇ ਵਿੱਚ ਇਹਦੀ ਜ਼ਰੂਰਤ ਨਹੀਂ ਹੈਗੀ। MLA ਆਪਣੇ ਹਲਕੇ ਤੇ ਕਿਸ ਨਿਗਤ ਹੁੰਦੇ ਨੇ। ਜੇ ਅਸੀਂ ਗੱਲ ਕਰੀਏ ਵੀ ਕੋਈ ਹਲਕੇ ਦੇ ਉੱਪਰ ਉੱਠ ਕੇ ਆਪਣੇ ਪੰਜਾਬ ਦੀ ਗੱਲ ਕਰ ਲਏ, ਆਪਣੇ ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਏ, ਆਪਣੇ ਪੰਜਾਬ ਦੇ ਚੰਡੀਗੜ੍ਹ ਦੀ ਗੱਲ ਕਰ ਲਏ, ਜਾਂ ਸਾਡੇ ਇਲਾਕੇ ਜਿਹੜੇ ਸਾਡੇ ਪੰਜਾਬੀ ਬੋਲਦੇ ਕੋਈ ਗੱਲ ਉਹਨਾਂ ਦੀ ਗੱਲ ਕਰ ਲਏ, ਇਹਨਾਂ ਬੰਦਾਂ ਦੇ ਵਿੱਚੋਂ ਇਹੋ ਜਿਹੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ। ਇੰਡੀਆ ਕ੍ਰਾਈਮ ਨਿਊਜ਼, जुल्म के खिलाफ जंग, आप देख रहे हैं इंडिया क्राइम न्यूज।